ਵੀਰੋ, ਇਹ ਭਾਰਤ ਦੀ ਪਹਿਲੀ ਮਸ਼ੀਨ ਹੈ ਜਿਹੜੀ ਅਚਾਰ ਦਾ ਟੋਕਾ ਕਰਕੇ ਨਾਲ ਦੀ ਨਾਲ ਗੰਢਾਂ ਬੰਨ ਦਿੰਦੀ ਆ। ਤੇ ਤੁਸੀਂ ਮਸ਼ੀਨ ਦੀ ਡਰਾਇੰਗ ਦੇਖ ਸਕਦੇ ਹੋ, ਬਹੁਤ ਸੋਹਣੀ ਆ। ਤੇ ਇਹਦੀ ਕੀਮਤ ਕੰਪਨੀ ਨੇ ਸਿਰਫ ਤੇ ਸਿਰਫ 40-42 ਲੱਖ ਰੁਪਏ ਰੱਖੀ ਆ। ਨਹੀਂ ਤੁਹਾਨੂੰ ਪਤਾ ਵੀ ਕੱਲਾ ਅਚਾਰ ਪਾਉਣ ਵਾਲੀਆਂ ਮਸ਼ੀਨਾਂ ਦੀ ਕੀਮਤ 70 ਲੱਖ ਦੇ ਕਰੀਬ ਹੈ ਅੱਜ ਕੱਲ੍ਹ। ਤੇ ਇਹਦੇ ਵਿੱਚ 170 ਹਾਰਸ ਪਾਵਰ ਦਾ ਇੰਜਨ ਰੱਖਿਆ, AC ਕੈਬਨ ਮਸ਼ੀਨ ਹੈ ਤੇ ਚਾਰੇ ਪਾਸੇ ਕੈਮਰੇ ਲੱਗੇ ਹੋਏ ਨੇ, ਵਿੱਚ LED ਲੱਗੀ ਹੋਈ ਆ। ਸਾਰਾ ਕੁਝ ਡਰਾਈਵਰ ਵਿੱਚ ਬੈਠਾ ਦੇਖੀ ਜਾਊਗਾ, ਉਹਨੂੰ ਥੱਲੇ ਉਤਰਨ ਦੀ ਕੋਈ ਲੋੜ ਹੀ ਨਹੀਂ ਹੈਗੀ।